मिट्टी के दीवे है ना, हूँ सारा आर्टिफिशियल असं लड़िया ला लें, उदों जो बनेरिया उत्ते दीवे लगते थे सरों के तेल नाल। व्याह तो बाद पहली दिवाली याद है तुम्हें? मेरे हसबैंड उदो बहुत पटाखे चलाए थे, पता नहीं उन्होंने आए थे मेरा विआह हो गया। जदों रिश्तेदारियों जाता सारे जाते आप सारे लोग बैठ के रिश्तेदार बैठ के गल्ला करते सी। मन बनया कि हसबैंड नाल भी स्क्रीन शेयर की जाए? मैं उन्होंने चेली हाँ, उन्होंने मैंने थिएटर सिखाया प्ले करने एक्टिंग करनी, उन्होंने मैंने सिखाया, मैं उन्होंने स्टूडेंट हाँ। ऐसा किहड़ा किरदार है जिन्हें तुम्हें आज तक सैटिस्फैक्शन दी सब तो वध? दाणा पानी थोड़ी कोई फिल्म देखी है? मैं क्या फिर दाणा पानी ला, असी दाणा पानी देखी, असी एक एक मतलब एक एक डायलॉग सुने, एक एक सीन उहदा ध्यान नाल देखिया। रंग किन्ने खूबसूरत होंगे ने ना, हर फैसटिवल के जोड़े रंग होंगे ने साड़ी जिंदगी ना होर भी खास बना देंगे ने। सत श्रीकाल, मैं हाँ भवनीत कौशल, तुम वेख रहे हो ABP सांझा। तो अज ना मेरे नाल एक ऐसे मोहतरमा ने जिन्होंने बहुत सारे बेरंगे किरदार किए ने, मैं कहना वा, क्योंकि वो जब सानू दिखते ने रियल लाइफ के उन्होंने अंदाज कुछ वखरा आ, ठीक है। 2009 इन्होंने अपने करीयर की फिल्मी करीयर की शुरुआत की थी, उस तो पहला अदाकारी रंगा के बहुत रंगे रहे हैं थिएटर वाजों, लेकिन आज साढ़े नाल फेस्टिवल दे रंगा दे विच मौजूद ने यार मेरा तितलियां वर्गा ते हुण हनीमून फिल्म, बहुत सारिया फिल्मों दे विच तुसी इन्हां नूं बहुत सारे किरदार करते हुए वेख चुके हो, ते अज मेरे नाल मैं कह सकदा कि दिवाली दे त्यौहार दे उत्ते कुछ रंग फिरांदे हुए मेरे नाल मौजूद ने राज तालीवाल मैम, वेलकम टू ABP। थैंक यू भवनी, की हाल चाल? मैं वधिया, तुसी दसो? बहुत वधिया, बहुत बहुत शुक्रिया पहला सानू इनवाइट करन लई, क्योंकि मैं चाहुंदा सीगा कि तुहाडे नाल भी थोड़े जे फेस्टिव मनाए जाण। रंग ते त्यौहार की लैके सजी हुई राज देखी है मैं रंगा दे, अदावा एक बार हो जाना, अदावा दिखाओ। मैं कह सकता कि ना ये जिहड़े रंग ने तुहाडे, मैं सारे दसा कि ये राज धालीवाल जी रियल च तैयार होना बहुता पसंद नहीं करते, वो भी अज मैं कहा कि अज पूरे फेस्टिवल फील च रहे हो, आखिर क्यों है इस तरह? किरदारां दे नाल तुसी भी ओहजे हुंदे जा रहे हो? नहीं नहीं, मैनू वैसे ही सिंपल रहना अच्छा लगता है, मतलब कि मेरी जिहड़ी पसंद आ वो ज़्यादा वाइट सूट ब्लैक सूट इदां दी है ना, ते ज़्यादा सूट ही पसंद करती है, भी तुसी मैनू देखा ही है कि ऑलवेज मैं सूट ही पाउंदी हां ना। सो हर एक बंदे दी अपनी चॉइस हुंदी है, मेरी इदां दी है कि मैनू सिंपल जिहा रहना ज़्यादा पसंद आ, बट अज भवनीत दे कहे दे मैं ए वाली लुक कैरी की थी, नो बिल्कुल बिल्कुल, देखो आज परांदा हैगा या वैसे लाइक राजी लाइक मैं सच्ची जानना चाहूंगा दिवाली या फेस्टिवल दा त्यौहार कहने ना, हुण फेस्टिवल बहुत बदल गए ने, तुहाडी लाइक बचपन दा जिहड़ा त्यौहारां दी यादां की ने? उदो मेरे ख्याल नाल जिहड़ा हुण है, हुण आर्टिफिशियल हो गया सारा कुछ, उदो रियल सीगा, ਹੁਣ ਉਦੋਂ ਅਸੀਂ ਜਦੋਂ ਦਿਵਾਲੀ ਤਿਆਰੀ ਕਰਦੇ ਸੀ ਅਸੀਂ ਦੀਵੇ ਉਹ ਲੈ ਕੇ ਆਉਂਦੇ ਸੀ ਮਿੱਟੀ ਦੇ ਦੀਵੇ ਹੈ ਨਾ, ਹੁਣ ਸਾਰਾ ਆਰਟੀਫਿਸ਼ਲ ਅਸੀਂ ਲੜੀਆਂ ਲਾ ਲੈਂਦੇ ਹਾਂ, ਉਦੋਂ ਜਿਹੜੇ ਬਨੇਰਿਆਂ ਦੇ ਉੱਤੇ ਦੀਵੇ ਲੱਗਦੇ ਸੀ ਸਰੋਂ ਦੇ ਤੇਲ ਨਾਲ, ਔਰ ਜਦੋਂ ਜਿਸ ਦਿਨ ਦਿਵਾਲੀ ਹੁੰਦੀ ਸੀਗੀ ਅਤੇ ਦੀਵੇ ਜਦੋਂ ਲੋਕ ਲਾਉਂਦੇ ਸੀ ਪੂਰਾ ਪਿੰਡ ਇੰਨਾ ਸੋਹਣਾ ਤੇਲ ਦੀ ਖੁਸ਼ਬੂ ਆਉਣੀ, ਉਹ ਜਿਹੜੀ ਨਿਕਲਦੀ ਹੈ ਨਾ ਉਹ ਬੜੀ ਅੱਛੀ ਲੱਗਦੀ ਹੁੰਦੀ ਹੈ। ਸੋ ਉੱਦਾਂ ਸੀਗਾ, ਜਿਹੜੀਆਂ ਮਿਠਾਈਆਂ ਸੀਗੀਆਂ ਉਹ ਆਪਾਂ ਕਿੰਨੇ ਦਿਨ ਪਹਿਲਾਂ ਦਿਵਾਲੀ ਤੋਂ ਆਪਣੇ ਘਰੇ ਸਟਾਰਟ ਕਰ ਲੈਂਦੇ ਸੀ, ਮੱਝਾਂ ਘਰਦੀਆਂ, ਦੁੱਧ ਘਰਦਾ ਹੈ ਨਾ ਸਾਰਾ ਕੁਛ। ਸੋ ਹੁਣ ਜਿਹੜੀ ਮਿਲਾਵਟੀ ਚੀਜ਼ਾਂ ਨੇ, ਬਿਲਕੁਲ ਹੁਣ ਤਾਂ ਬਹੁਤ ਫਰਕ। ਤੁਹਾਡਾ ਬਚਪਨ ਪਿੰਡ 'ਚ ਬੀਤਿਆ ਆ? ਹਾਂਜੀ, ਮੈਂ ਕਿਹੜਾ ਪਿੰਡ ਆ ਆਪਣਾ? ਮੇਰਾ ਪਿੰਡ ਦਰਗਾਪੁਰ, ਦਰਗਾਪੁਰ ਹਾਂ, ਇਹ ਜ਼ਿਲ੍ਹੇ ਪਟਿਆਲੇ ਦੇ ਵਿੱਚ ਆ, ਭਾਦਸੋਂ ਦੇ ਨੇੜੇ ਆ। ਅੱਛਾ, ਹਾਂਜੀ। ਤੇ ਉੱਥੋਂ ਦੀ ਕੁੜੀ ਨੇ ਥੀਏਟਰ ਸ਼ੁਰੂ ਕੀਤਾ, ਫਿਰ 2009 'ਚ ਫਿਲਮਾਂ 'ਚ ਆ ਗਏ ਹੈ, ਤੇ ਉਹ ਚੀਜ਼ ਹੈਗੀ ਹੈ। ਤੇ ਮੈਂ ਕਹਿ ਸਕਦਾ ਕਿ ਸਾਡੀ ਮੁਲਾਕਾਤਾਂ ਅਕਸਰ ਪ੍ਰੀਮੀਅਰਸ ਤੇ ਹੁੰਦੀਆਂ ਰਹੀਆਂ, ਆਪਾਂ ਨੂੰ ਬੈਠਣ ਦਾ ਕਦੇ ਸਮਾਂ ਨਹੀਂ ਮਿਲਿਆ ਹੈ ਨਾ, ਬਟ ਇੱਕ ਗੱਲ ਮੈਨੂੰ ਲੱਗਦਾ ਤੁਸੀਂ ਮੇਰੇ ਨਾਲ ਕੋਈ ਇੰਟਰਵਿਊ ਪਲਾਨ ਹੀ ਨਹੀਂ ਕੀਤਾ। ਦੇਖਿਓ ਆਪਾਂ ਹਮੇਸ਼ਾ ਕਹਿੰਦੇ ਸੀ ਕਿ ਆਪਾਂ ਬੈਠਾਂਗੇ, ਤੇ ਅੱਜ ਦੇਖੋ ਅਸੀਂ ਕਿੰਨੇ ਕਲਰਫੁਲ ਤਰੀਕੇ ਦੇ ਨਾਲ ਬੈਠੇ ਹੈ ਨਾ। ਤੇ ਰਾਜੀ, ਇਹ ਬਿਲਕੁਲ ਡਿਫਰੈਂਟ ਆ। ਹਾਂ, ਇਹ ਬਿਲਕੁਲ ਡਿਫਰੈਂਟ ਆ। ਤੇ ਰਾਜੀ, ਮੈਂ ਇਹ ਜਾਣਨਾ ਚਾਹੂੰਗਾ ਲਾਈਕ ਕਰੀਅਰ ਦੇ ਵਿੱਚ ਤੁਸੀਂ ਰਹਿ ਰਹਿ ਕੇ ਫਿਲਮਾਂ 'ਚ ਕੰਮ ਕੀਤਾ ਹੈ ਨਾ, ਤੇ ਤੁਸੀਂ ਆਪਣਾ ਬ੍ਰੇਕ ਥਰੂ ਕੀ ਮੰਨਦੇ ਹੋ? ਕਿਉਂਕਿ ਰੀਸੈਂਟਲੀ ਤੁਹਾਡਾ ਨਾਮ ਬਹੁਤ ਚਮਕਿਆ ਯਾਰ, ਮੇਰਾ ਤਿੱਤਲੀਆਂ ਵਰਗਾ ਦੇ ਵਿੱਚ ਬਹੁਤ ਚੰਗਾ ਕਿਰਦਾਰ, ਹੁਣ ਹਨੀਮੂਨ ਦੀ ਆ ਰਹੀ ਆ ਹੈ ਨਾ, ਤਾਂ ਤੁਸੀਂ ਆਪਣਾ ਬ੍ਰੇਕ ਥਰੂ ਕੀ ਮੰਨਦੇ ਹੋ ਕਿ ਜਿਹਦੇ ਨਾਲ ਤੁਹਾਨੂੰ ਲੱਗਦਾ ਕਿ ਮੇਰੀ ਐਕਚੁਅਲ ਸ਼ੁਰੂਆਤ ਹੋਈ? ਮੈਨੂੰ ਦਾਣਾ ਪਾਣੀ ਤੋਂ ਵੀ ਕਾਫੀ ਮਤਲਬ ਪਹਿਚਾਣ ਮਿਲੀ ਸੀਗੀ, ਤੇ
ਹੁਣ ਜੇ ਮੈਂ ਕਹਾਂ ਦਾਣਾ ਪਾਣੀ ਤੋਂ ਮਿਲੀ ਪਹਿਚਾਣ, ਬਟ ਹੁਣ ਜਿਹੜਾ ਨਾ ਚਮਕਣ ਵਾਲੀ ਗੱਲ ਹੈ, ਹੁਣ ਜਿੰਨੇ ਲੋਕਾਂ ਦੇ ਮੈਨੂੰ ਮੈਸੇਜ, ਜਿੰਨੇ ਵੀ ਸੁਨੇਹੇ ਜੋ ਵੀ ਸੀਗਾ ਹੈ ਨਾ, ਕਾਲਸ ਜਾਂ ਬਾਹਰੋਂ ਵੀ, ਪੂਰੇ ਵਰਲਡ ਦੀ ਮੈਂ ਗੱਲ ਕਰਾਂ, ਤਾਂ ਉਹ ਯਾਰ ਮੇਰਾ ਤਿੱਤਲੀਆਂ ਵਰਗਾ ਤੋਂ ਹੋਇਆ। ਕਿਆ ਬਾਤ ਹੈ ਯਾਰ, ਮੇਰੇ ਤਿੱਤਲੀਆਂ ਵਰਗਾ ਦੇ ਵਿੱਚ ਤਾਂ ਮੈਂ ਕਹਿੰਦਾ ਕਿਰਦਾਰ ਐਸਾ ਸੀਗਾ, ਸਮਝ ਨਹੀਂ ਆ ਰਿਹਾ ਸੀ ਇਹ ਘਰ ਪੱਟ ਰਹੀ ਹੈ ਕਿ ਬਣਾ ਰਹੀ ਹੈ ਨਾ। ਸੈਕਿੰਡ ਲੀਡ ਤੇ ਕਰੈਕਟਰ ਸੀ, ਫਸਟ ਮੂਵੀ ਸੀ ਜਿਹਦੇ ਵਿੱਚ ਮੈਨੂੰ ਇੰਨਾ ਕੁਛ ਕਰਨ ਦਾ ਮੌਕਾ ਮਿਲਿਆ, ਮਤਲਬ ਆਪਣਾ ਕਿਰਦਾਰ ਚਮਕਾਉਣ ਦਾ ਮੌਕਾ ਮਿਲਿਆ, ਔਰ ਮੈਨੂੰ ਪੂਰੀ ਖੁੱਲ੍ਹ ਸੀਗੀ ਉੱਥੇ, ਕੋਈ ਇਹ ਨਹੀਂ ਸੀ, ਜੋ ਮੈਂ ਕਰਨਾ ਚਾਹੁੰਦੀ ਸੀ ਮੈਂ ਕਰ ਸਕਦੀ ਸੀਗੀ, ਹੈ ਨਾ। ਅਤੇ ਇਸ ਕਰਕੇ ਜਦੋਂ ਐਕਟਰ ਨੂੰ ਥੋੜ੍ਹੀ ਜਿਹੀ ਖੁੱਲ੍ਹ ਮਿਲਦੀ ਹੈ, ਤਾਂ ਫਿਰ ਉਹ ਆਪਣਾ ਪੂਰਾ ਜਿਹੜਾ ਕਰੈਕਟਰ ਆ ਉਹ ਪੇਸ਼ ਕਰ ਸਕਦਾ ਹੁੰਦਾ। ਕਹਿੰਦੇ ਨਾ ਛੋਟੇ ਛੋਟੇ ਕਿਰਦਾਰ ਲਾਈਕ ਸਾਡੀ ਫਿਲਮਾਂ ਨੂੰ ਖਾਸ ਬਣਾਉਂਦੇ ਨੇ, ਸਾਡੀ ਜਿੰਨੀ ਵੀ ਪੰਜਾਬੀ ਫਿਲਮਾਂ ਹੈਗੀਆਂ ਨੇ ਇਹਦੇ ਵਿੱਚ ਇੱਕ ਖੂਬਸੂਰਤੀ ਹੈਗੀ ਹੈ ਕਿ ਕਈ ਐਸੀਆਂ ਫਿਲਮਾਂ ਨੇ ਜਿਹਦੇ ਵਿੱਚ ਵੱਡੇ ਐਕਟਰ ਨੂੰ ਸਾਈਡ 'ਤੇ ਰੱਖ ਕੇ ਕਿਰਦਾਰਾਂ ਦੇ ਉੱਤੇ ਖੇਡਿਆ ਜਾਂਦਾ। ਅਤੇ ਹੁਣ ਕੀ ਫੁੱਲ ਫਲੈਜਡ ਇਹ ਕੰਮ ਕੀਤਾ ਹੋਇਆ, ਕਿਉਂਕਿ ਮੈਂ ਕਿੱਸਾ ਸੁਣਿਆ ਸੀ ਰੀਸੈਂਟਲੀ ਕਿ ਗਿੱਪੀ ਭਾਈ ਦੀ ਟੀਮ ਦੇ ਵਿੱਚੋਂ ਕਿਸੇ ਨੇ ਕਿਹਾ, ਕਹਿੰਦੇ ਤੁਹਾਨੂੰ ਫੋਨ ਕੀਤਾ ਉਹਨਾਂ ਨੇ ਅਤੇ ਤੁਸੀਂ ਕਿਹਾ ਮੈਂ ਫਿਲਮਾਂ ਨਹੀਂ ਕਰਦੀ, ਮੈਨੂੰ ਫੋਨ ਨਾ ਕਰੋ ਡਾਕਾ ਦੇ ਟਾਈਮ। ਹਾਂ, ਮੈਂ ਜਦੋਂ ਅਰਦਾਸ ਮੂਵੀ ਕੀਤੀ ਹੈ ਨਾ, ਉਸ ਤੋਂ ਬਾਅਦ ਉਹ ਵੀ ਗਿੱਪੀ ਭਾਜੀ ਦੀ, ਮਤਲਬ ਮੈਰੀ ਫਸਟ ਮੂਵੀ ਸੀ ਗਿੱਪੀ ਭਾਜੀ ਹੋਣਾ ਨਾਲ, ਹੰਬਲ ਨਾਲ। ਅਤੇ ਅਰਦਾਸ ਤੋਂ ਬਾਅਦ ਮੈਂ 3 ਸਾਲ ਦਾ ਗੈਪ ਪਾਇਆ ਸੀ, ਮੈਂ ਕੋਈ ਫਿਲਮ ਨਹੀਂ ਕੀਤੀ ਸੀਗੀ। ਅਤੇ ਆਪਣੀ ਹੰਬਲ ਟੀਮ ਦੇ ਵਿੱਚੋਂ ਮੈਨੂੰ ਹਰਦੀਪ ਭਾਜੀ ਦਾ, ਹਰਦੀਪ ਦੁੱਲਟ, ਉਹਨਾਂ ਦਾ ਮੈਨੂੰ ਫੋਨ ਆਇਆ, ਅਤੇ ਉਹ ਵੀ ਮੈਨੂੰ ਹੁਣ ਰੀਸੈਂਟ ਭਾਜੀ ਨੇ ਯਾਦ ਕਰਾਇਆ ਕਿ ਤੁਸੀਂ ਮੈਨੂੰ ਜਵਾਬ ਦਿੱਤਾ ਸੀਗਾ। ਉਹਨਾਂ ਨੇ ਕਿਹਾ ਵੀ ਡਾਕਾ ਮੂਵੀ ਭਾਜੀ ਉਹਨਾਂ ਨੇ ਕਰਨੀ ਸੀਗੀ, ਅਤੇ ਉਹਦੇ ਵਿੱਚ ਕੈਰੈਕਟਰ ਕਹਿੰਦਾ, ਮੈਂ ਭਾਜੀ ਮੈਂ ਫਿਲਮਾਂ ਛੱਡਤੀਆਂ। ਅਤੇ ਉਹ ਮਤਲਬ ਪਤਾ ਨਹੀਂ, ਫਿਰ 3 ਸਾਲ ਬਾਅਦ ਫਿਰ ਮੇਰੇ ਹਸਬੈਂਡ ਨੇ ਅਤੇ ਮੇਰੀ ਸਿਸਟਰ ਨੇ, ਦੋਵਾਂ ਨੇ ਪੁਸ਼ ਕਰ ਕਰ ਕਰਕੇ ਫਿਰ ਦੁਬਾਰਾ ਧੱਕਤਾ ਕਿ ਨਹੀਂ ਤੂੰ ਫਿਲਮਾਂ ਕਰਨੀਆਂ ਨੇ। ਅਤੇ ਮੈਨੂੰ ਕੱਲ੍ਹ ਪਰਸੋਂ ਦੀ ਗੱਲ ਹੈ ਕਿ ਹਰਦੀਪ ਭਾਜੀ ਨੇ ਕਿਹਾ ਕਿ ਮੈਮ ਤੁਸੀਂ ਉਦੋਂ ਕਿਉਂ ਗਿਆ ਸੀਗਾ। ਇਹ ਮੈਂ ਵੀ ਜਾਣਨਾ ਚਾਹੁੰਦਾ ਕਿ ਆਖਿਰਕਾਰ ਇਹ ਸਟੇਟਮੈਂਟ ਤੁਸੀਂ ਕਿਉਂ ਦਿੱਤੀ ਕਿ ਮੈਂ ਫਿਲਮਾਂ ਛੱਡਦੀ ਹਾਂ। ਹਾਂ ਬਿਲਕੁਲ, ਜਦੋਂ ਮੈਂ ਉਦੋਂ, ਮਤਲਬ ਮੈਂ 2009 ਦੇ ਵਿੱਚ ਆਈ ਸੀਗੀ, ਠੀਕ ਹੈ, 2009 ਤੋਂ ਬਾਅਦ ਥੋੜ੍ਹੇ ਥੋੜ੍ਹੇ ਕੈਰੈਕਟਰ ਫਿਲਮਾਂ ਦੇ ਵਿੱਚ ਕੀਤੇ, ਨਾਬਰ ਫਿਲਮ ਕੀਤੀ ਜਿਹਨੂੰ ਨੈਸ਼ਨਲ ਅਵਾਰਡ ਮਿਲਿਆ ਸੀਗਾ, ਨਿਸ਼ਾਨ ਭੁੱਲਰ, ਬਿਲਕੁਲ ਨਿਸ਼ਾਨ ਭੁੱਲਰ ਦੀ, ਉਹਦੇ ਵਿੱਚ ਮੇਰੇ ਬੇਟੇ ਨੇ ਵੀ ਨਿਸ਼ਾਨ ਦੇ ਬਚਪਨ ਦਾ ਕੀਤਾ ਸੀਗਾ ਕੈਰੈਕਟਰ। ਅਤੇ ਫਿਰ ਮੈਂ ਅਰਦਾਸ ਕੀਤੀ, ਟੇਸ਼ਨ ਕੀਤੀ, ਉਸ ਤੋਂ ਬਾਅਦ ਮੇਰਾ ਗੈਪ ਪੈ ਗਿਆ। ਗੈਪ ਇਸ ਕਰਕੇ ਕਿ ਨਵੀਂ ਨਵੀਂ ਆਈ ਸੀਗੀ ਫਿਲਮ ਲਾਈਨ ਦੇ ਵਿੱਚ, ਅਤੇ ਕੁਛ ਨੈਗੇਟਿਵਿਟੀ ਲੋਕਾਂ ਦੀ ਇੰਨੀ ਜ਼ਿਆਦਾ, ਮਤਲਬ ਮੈਨੂੰ ਇੱਥੇ ਦੇਖਣ ਜੇ ਨੂੰ ਮਿਲੀ, ਮੈਂ ਸੋਚਿਆ ਵੀ ਨਹੀਂ ਛੱਡ ਪਰੇ, ਕੀ ਫਾਇਦਾ, ਮੈਂ ਵਧੀਆ ਕੰਮ ਕਰਦੀ ਹਾਂ ਉੱਥੇ, ਠੀਕ ਹੈ ਥੀਏਟਰ ਕਰਦੇ ਆਪਾਂ ਉੱਥੇ, ਠੀਕ ਹਾਂ, ਛੱਡ ਰਹਿਣ ਦੇ ਕੀ ਫਿਲਮਾਂ ਤੋਂ, ਜਦੋਂ ਆਪਣਾ ਮਨ ਹੀ ਨਹੀਂ ਸ਼ਾਂਤ ਹੈਗਾ, ਹੈ ਨਾ। ਅਤੇ ਫਿਰ ਮੈਂ ਘਰ ਨੇ ਭੈਣ ਨਾਲ ਗੱਲ ਕੀਤੀ, ਮੈਂ ਕਿਹਾ ਨਹੀਂ ਯਾਰ, ਮੈਂ ਕਿਹਾ ਮੈਨੂੰ ਮਾਹੌਲ ਨਹੀਂ ਵਧੀਆ ਲੱਗਦਾ, ਮੈਂ ਕਿਹਾ ਕਈ ਨੈਗੇਟਿਵ ਜਿਹੇ ਪਰਸਨ ਨੇ, ਬਹੁਤ ਜ਼ਰੂਰੀ ਨਹੀਂ ਕਿ ਸਾਰੇ, ਬਹੁਤ ਵਧੀਆ ਲੋਕ ਵੀ ਨੇ ਸਾਡੀ ਇੰਡਸਟਰੀ ਦੇ ਵਿੱਚ, ਮੈਂ ਕਿਹਾ ਕਈ ਕੁਛ ਨੈਗੇਟਿਵ ਨੇ, ਨੈਗੇਟਿਵ ਮੈਂ ਇਕੱਲੇ, ਮਤਲਬ ਲੇਡੀਜ਼ ਦੇ ਵਿੱਚੋਂ ਵੀ ਮੈਂ ਕਹਿ ਸਕਦੀ ਹਾਂ ਕਿ, ਹੈ ਨਾ, ਇੱਕ ਦੂਜੇ ਦੀ ਲੈਗ ਪੁਲਿੰਗ, ਹੈ ਨਾ। ਅਤੇ ਫਿਰ ਮੈਨੂੰ ਉਦੋਂ ਲੱਗਿਆ ਕਿ ਨਹੀਂ ਛੱਡ ਰਹਿਣ ਦੇ, ਪਰ ਫਿਰ ਮੈਂ ਪੋਜ਼ਿਟਿਵ ਚੀਜ਼ਾਂ ਦੇਖੀਆਂ ਕਿ ਪੋਜ਼ਿਟਿਵ ਲੋਕ ਵੀ ਨੇ, ਪ੍ਰੋਡਕਸ਼ਨ ਹਾਊਸ ਬਹੁਤ ਵਧੀਆ ਨੇ ਕਈ, ਹੈ ਨਾ। ਤਾਂ ਫਿਰ ਮੈਂ ਇਹਨਾਂ ਨੇ ਜੋ ਉਹਨਾਂ ਦੀ ਸੀਗੀ ਸਲਾਹ ਨਿਰਪੈ ਉਹਨਾਂ ਦੀ, ਅਤੇ ਉਹਨਾਂ ਨੇ ਮੈਨੂੰ ਦੁਬਾਰਾ ਇਸ ਲਾਈਨ ਦੇ ਵਿੱਚ ਲੈ ਆਉਂਦਾ, ਅਤੇ ਮੈਂ ਆ ਗਈ। ਹੁਣ ਮੈਂ ਆਪਣੇ ਤਰੀਕੇ ਨਾਲ ਕੰਮ ਕਰਦੀ ਹਾਂ। ਜੋ ਤੁਹਾਡਾ ਕਿਰਦਾਰ ਅਤੇ ਤੁਹਾਡੀ ਜਿਹੜੀ ਕੈਮਿਸਟਰੀ ਨਿਕਲ ਕੇ ਆਉਂਦੀ ਹੈ ਨਾ, ਉਹ ਰੀਅਲ ਲਾਈਫ 'ਚ ਵੀ ਬੜੀ ਚੰਗੀ ਹੈ, ਕਿਉਂਕਿ ਜਦ ਵੀ ਅਸੀਂ ਤੁਹਾਨੂੰ ਲਾਈਕ ਪੂਰੀ ਤੁਹਾਡੀ ਟੀਮ ਦੇ ਨਾਲ ਵੀ ਦੇਖਦੇ ਹਾਂ, ਉਹ ਕੌਨਫੀਡੈਂਸ ਜਿਹੜਾ ਹੁਣ ਰਾਜ ਧਾਲੀਵਾਲ 'ਚੋਂ ਨਿਕਲ ਕੇ ਆਉਂਦਾ ਆ, ਉਹ ਮੈਂ ਕਹਿ ਸਕਦਾ ਕਿ ਉਹ ਇੱਕ ਪੋਜ਼ਿਟਿਵਿਟੀ ਨਾਲ ਹੀ ਆਉਂਦਾ। ਹਾਂਜੀ ਬਿਲਕੁਲ। ਅਤੇ ਕਿੰਨੀ ਵਾਰ ਹਸਬੈਂਡ ਨਾਲ ਇਹ ਡਿਸਕਸ਼ਨ ਹੋਈ ਆ ਕਿ ਮੈਂ ਛੱਡ ਦੇਣੀ, ਅਤੇ ਹੁਣ ਉਹਨਾਂ ਨੇ ਕਹਿਤਾ ਕਿ ਨਹੀਂ ਹੁਣ ਤੁਸੀਂ, ਕਿਉਂਕਿ ਤੁਸੀਂ ਪੇਸ਼ੇ ਵਜੋਂ ਟੀਚਰ ਸੀਗੇ ਨਾ ਪਹਿਲਾਂ, ਅਤੇ ਗਵਰਨਮੈਂਟ ਜੋਬ ਸੀਗੀ, ਬਿਲਕੁਲ, ਅਤੇ ਗਵਰਨਮੈਂਟ ਜੋਬ ਛੱਡੀ ਛੱਡੀ ਜੀ। ਅੱਛਾ, ਕਿਹੜੇ ਸਨ? 2021 ਦੇ ਵਿੱਚ। ਅੱਛਾ, 21 ਚਲੇ, 1 ਸਾਲ ਹੋ ਗਿਆ। ਅੱਛਾ, ਤੇ ਹੁਣ ਸਾਲ ਹੋ ਚੱਲਾ ਹੈ ਕਿ ਗਵਰਨਮੈਂਟ ਤੇ। ਹਾਂਜੀ ਹਾਂਜੀ ਬਿਲਕੁਲ, ਉਹ ਵੀ ਮੈਂ ਇਹ ਆ, ਦੇਖੋ ਜੇ ਜਿਹਦੇ ਬੰਦੇ ਕੋਲੇ ਸਰਕਾਰੀ ਪੈਸਾ ਆਉਂਦਾ ਹੈ, ਮਤਲਬ 90,000 ਲੱਖ ਦੇ ਕਰੀਬ ਉਹਦੀ ਪੇ ਹੋਵੇ, ਤੇ ਉਹਦੇ, ਮਤਲਬ ਮੇਰੇ ਹਸਬੈਂਡ ਨੇ ਮੈਨੂੰ ਖੁਦ ਕਿਹਾ, ਰੱਖ ਲੈ ਐਂ, ਪਤਾ ਨਹੀਂ ਮੈਨੂੰ ਕਿੰਨਿਆਂ ਨੇ ਕਿਹਾ, ਮੇਰੀ ਸਿਫਾਰਿਸ਼ ਲਵਾ ਦੋ ਯਾਰ। ਤੇ ਮੇਰੇ ਸ਼ੌਂਕ ਕਰਕੇ ਮੇਰੇ ਹਸਬੈਂਡ ਨੇ ਕਿਹਾ, ਪੈਸੇ ਦਾ ਕੁਛ ਨਹੀਂ, ਜੋਬ ਛੱਡ ਦੇ, ਕੋਈ ਚੱਕਰ ਨਹੀਂ, ਮੈਂ ਹੈਗਾ ਆ, ਤੂੰ ਆਪਣੇ ਸ਼ੌਂਕ ਪੂਰੇ ਕਰ। ਕੀ ਬਾਤ ਹੈ। ਤੇ ਇਸ ਕਰਕੇ ਮੈਂ ਲੱਕੀਸਟ ਪਰਸਨ ਆ ਜਿਹਨੂੰ, ਜਿਹਦੇ ਹਸਬੈਂਡ ਨੇ ਪੈਸੇ ਦਾ ਲਾਲਚ ਨਾ ਕਰਕੇ ਉਹਦੀ ਜੋਬ ਕਹਿਤਾ ਛੱਡ। ਸੋ ਮੈਂ ਆਪਣੀ ਖੁਸ਼ੀ ਨਾਲ ਛੱਡੀ, ਕੋਈ
ਕਿਸੇ ਦਾ ਦਵਾਰ ਨਹੀਂ ਸੀ, ਕੁਛ ਨਹੀਂ ਸੀ, ਬਸ ਆਪਣੇ ਸ਼ੌਂਕ ਲਈ ਛੱਡੀ। ਕੀ ਬਾਤ ਹੈ! ਸੋ ਹੁਣ ਫੁੱਲ ਫਲੈਜ ਆਪਾਂ ਇਦਾਂ, ਤਾਂ ਹੀ ਤੁਹਾਨੂੰ ਲੱਗਦਾ ਵੀ ਅੱਜ ਕੱਲ ਰਾਜ ਚਮਕੀ ਹੋਈ ਆ। ਹਾਏ, ਤੇ ਅੱਜ ਦੀ ਚਮਕ ਦਮਕ ਦਿਖਾ ਦਿਓ। ਮੈਂ ਕਹਿ ਸਕਦਾ ਦੇਖੋ ਆ ਸਜਾਵਟ ਵੀ ਕੀਤੀ ਆ। ਆ ਦੇਖੋ ਜੀ, ਐਂਕਲੇਟਸ। ਹਾਂ, ਕੀ ਬਾਤ ਹੈ! ਇਹ ਮੈਂ ਕਹਿੰਦਾ ਵੱਖਰੇ ਜੇ ਤਰੀਕੇ ਦੀਆਂ ਅੱਜ ਝਾਂਜਰਾਂ ਵੀ ਪਾਈਆਂ ਨੇ। ਇਹ ਝਾਂਜਰ ਹੈ ਕੀ ਹੈਗਾ? ਇਹਨੂੰ ਪਜੇਬਾਂ। ਅੱਛਾ, ਪਜੇਬਾਂ। ਤੇ ਮੈਂ ਉਹ ਵਾਲਾ ਹਿਸਾਬ ਕਹਿ ਸਕਦਾ ਕਿ ਇਹ ਡੂਅਲ ਪਜੇਬ ਹੈਗੀ ਹੈ। ਇਹਨੂੰ ਭਾਵੇਂ ਝਾਂਜਰਾਂ ਪਾ ਲਓ, ਹੱਥ 'ਚ ਪਾ ਲਓ, ਬ੍ਰੇਸਲੈਟ ਬਣ ਜੂਗਾ। ਆ ਸੂਟ ਬੜਾ ਸੋਹਣਾ ਪਾਇਆ, ਅੱਜ ਕਿੱਥੋਂ ਬਣਵਾਇਆ? ਇਹ ਜਿੱਥੇ ਆਪਾਂ ਬੈਠੇ ਹਾਂ ਮਾਸੀ ਹੋਣਾਂ ਦੇ, ਉਹਨਾਂ ਦਾ ਕਾਫੀ ਟਾਈਮ ਤੋਂ ਜਿਹੜਾ ਅਨੂਪ ਅਪੈਰਲਸ, ਉਹਨਾਂ ਦਾ ਇੱਥੇ ਹੈਗਾ ਬੁਟੀਕ। ਸੋ ਮੇਰੇ ਬਹੁਤ ਸਾਰੇ ਜਿਹੜੇ ਕੋਸਟਿਊਮ ਹੁੰਦੇ ਨੇ ਉਹਨਾਂ ਵੱਲੋਂ ਜਾਂਦੇ ਆ। ਸੋ ਅੱਜ ਵੀ ਦੀਵਾਲੀ ਸਪੈਸ਼ਲ। ਦੀਵਾਲੀ ਸਪੈਸ਼ਲ। ਤੇ ਦੀਵਾਲੀ ਤੇ ਕਿਹੜੀ ਐਸੀ ਚੀਜ਼ ਸੀਗੀ? ਕਹਿੰਦੇ ਨਾ ਕਿ ਜ਼ਿੰਦਗੀ ਦੇ ਬੜੇ ਦੌਰ ਹੁੰਦੇ ਨੇ, ਜਿਵੇਂ ਤੁਸੀਂ ਬਚਪਨ ਦਾ ਦੌਰ ਜਦ ਕਹਿੰਦੇ ਨਾ, ਜਦ ਦੀਵੇ ਲਾਉਂਦੇ ਸੀਗੇ, ਅਤੇ ਜਦ ਜ਼ਿੰਦਗੀ ਦੇ ਵਿੱਚ ਬਦਲਾਵ ਆਉਂਦਾ, ਜਦ ਵਿਆਹ ਹੋ ਜਾਂਦਾ। ਵਿਆਹ ਤੋਂ ਬਾਅਦ ਦੀ ਪਹਿਲੀ ਦੀਵਾਲੀ ਯਾਦ ਹੈ ਤੁਹਾਨੂੰ ਆਪਣੀ? ਬਿਲਕੁਲ ਯਾਦ ਹੈ। ਮੈਂ ਆਪਣੇ ਸਹੁਰੇ ਸੀ, ਸਹੁਰੇ ਮੇਰਾ ਜਿਹੜਾ ਸਹੁਰੇ ਸੀ ਉਹ ਵੀ ਪਿੰਡ ਹੀ ਸੀਗਾ, ਤੇ ਅਸੀਂ ਪਿੰਡ ਦੀਵਾਲੀ ਮਨਾਈ ਸੀਗੀ। ਮੈਨੂੰ ਪਟਾਕਿਆਂ ਤੋਂ ਬਹੁਤ ਡਰ ਲੱਗਦਾ, ਮੇਰੇ ਹਸਬੈਂਡ ਉਦੋਂ ਬਹੁਤ ਪਟਾਕੇ ਚਲਾਏ ਸੀ, ਪਤਾ ਨਹੀਂ ਉਹਨਾਂ ਨੂੰ ਆਏ ਸੀ ਮੇਰਾ ਵਿਆਹ ਹੋ ਗਿਆ। ਬੰਬ ਰਾਤ ਨੂੰ ਸਾਰੇ ਵਜਾਉਂਦੇ ਸੀ ਪਟਾਕੇ, ਤੇ ਸਵੇਰੇ ਉਹ ਲੱਭਣ ਜਾਂਦੇ ਹੁੰਦੇ ਸੀ ਕਿਹੜਾ ਜਿੰਦਾ ਹੈ ਉਹਦੇ ਵਿੱਚ। ਕਈ ਜਿਹੜੇ ਰਹਿ ਜਾਂਦੇ ਸੀ ਆਪਾਂ ਲੱਭਦੇ ਸੀ ਕਿਹੜਾ ਚੱਲਿਆ ਨੀ, ਹੈਨਾ? ਤੇ ਉਹ ਸਾਰੀਆਂ ਚੀਜ਼ਾਂ ਬਹੁਤ ਯਾਦ ਹੁੰਦੀਆਂ। ਅੱਛਾ, ਤੇ ਫਿਰ ਇੱਕ ਬਦਲਾਵ ਮੇਰੇ ਖਿਆਲ ਨਾਲ ਜ਼ਿੰਦਗੀ 'ਚ ਆਇਆ ਹੋਏਗਾ, ਜਦ ਤੁਹਾਡੇ ਕਹਿੰਦੇ ਨਾ ਤੁਹਾਡੀ ਫੈਮਿਲੀ ਵੱਡੀ ਹੋਈ, ਹੈਨਾ? ਫਿਰ ਉਹ ਦੀਵਾਲੀ ਕੈਸੀ ਸੀਗੀ ਪਹਿਲੀ? ਉਹ ਬਹੁਤ ਵਧੀਆ। ਉਹ ਜਿਹੜੀ ਦੀਵਾਲੀ ਸੀਗੀ ਉਹ ਮੈਂ ਆਪਣੇ ਪੇਕੇ ਘਰ ਮਨਾਈ ਸੀਗੀ, ਕਿਉਂਕਿ ਬੇਟਾ 2.5 ਸਾਲ ਤੱਕ ਮੰਮੀ ਨੇ ਪਾਲਿਆ ਸੀ ਮੇਰੀ ਜੋਬ ਕਰਕੇ, ਤੇ ਉਹ ਅਸੀਂ ਸਾਰੇ ਫਿਰ ਪਿੰਡ ਸੈਲੀਬ੍ਰੇਟ ਕੀਤੀ ਸੀ ਦਰਗਾਹ। ਤੁਹਾਡੇ ਬੇਟੇ ਦੀ ਮਾਂ ਵੀ ਤੁਹਾਡੀ ਮਾਂ ਹੀ ਹੈ ਫਿਰ, ਹੈਂ? ਬਿਲਕੁਲ, ਉਹ ਤਾਂ ਮੰਨਦਾ ਹੀ। ਬਿਲਕੁਲ ਬਿਲਕੁਲ ਬਿਲਕੁਲ। ਇਹ ਚੀਜ਼ ਜੀ ਕਹਿੰਦੇ ਨਾ ਕਿਤੇ ਨਾ ਕਿਤੇ, ਜਦ ਆਪਾਂ ਫਿਲਮ ਦੀ ਵੀ ਰੀਸੈਂਟਲੀ ਗੱਲ ਕਰ ਰਹੇ ਸੀ, ਕਹਿੰਦੇ ਨਾ ਪਿਆਰ ਜਿਹੜਾ ਹੈਗਾ ਆ, ਹੈ ਨਾ, ਇਹ ਵੀ ਕਿਤੇ ਘੱਟ ਗਿਆ, ਹੈ ਨਾ, ਇਹ ਹੁਣ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ? ਕਹਿੰਦੇ ਸੱਚੀ, ਮੈਂ ਦੱਸਾਂ ਤੁਹਾਨੂੰ, ਆਪਾਂ ਇੱਕ ਦੂਜੇ ਦਾ ਫੋਨ ਚੱਕਣ ਤੋਂ ਵੀ ਗੁਰੇਜ਼ ਕਰਦੇ ਹਾਂ, ਇੰਨਾ ਫਰਕ ਪੈ ਗਿਆ, ਹੈ ਨਾ? ਪਹਿਲਾਂ ਰਿਸ਼ਤੇ ਹੁੰਦੇ ਸੀ ਕਿ ਜਦੋਂ ਰਿਸ਼ਤੇਦਾਰੀਆਂ 'ਚ ਜਾਂਦਾ ਸੀ, ਸਾਰੇ ਜਾਂਦੇ ਸੀ ਆਪਾਂ, ਸਾਰੇ ਲੋਕ ਬੈਠ ਕੇ, ਰਿਸ਼ਤੇਦਾਰ ਬੈਠ ਕੇ ਗੱਲਾਂ ਕਰਦੇ ਸੀਗੇ, ਹੈ ਨਾ? ਹੁਣ ਅਸੀਂ ਉਹਨਾਂ ਦੇ ਫੋਨ ਵੀ ਨਹੀਂ ਚੱਕਦੇ। ਬਿਲਕੁਲ, ਮਤਲਬ ਇੰਨੀ ਇਗਨੋਰੈਂਸ ਕਹਿ ਲਓ, ਜੋ ਮਰਜ਼ੀ ਕਹਿ ਸਕਦੇ ਇਹਨੂੰ, ਹੈ ਨਾ, ਕਈਆਂ ਦੇ ਵਿੱਚ ਈਗੋ ਵੀ ਹੋ ਸਕਦੀ ਆ, ਅਤੇ ਇਹ ਸਾਰੀਆਂ ਚੀਜ਼ਾਂ ਨੇ। ਸੋ ਇਹ ਜਿਹੜੇ ਸੋਸ਼ਲ ਮੀਡੀਆ ਨੇ ਸਾਨੂੰ ਆਪਣੇ ਪਰਿਵਾਰਾਂ ਤੋਂ, ਆਪਣੇ ਰਿਸ਼ਤੇਦਾਰਾਂ ਤੋਂ ਬਹੁਤ ਦੂਰ ਕਰ। ਹੁਣ ਜਿਹੜਾ ਕੰਮ ਹੈਗਾ, ਕੰਮ ਅਤੇ ਬਿਜ਼ੀਨੈਸ ਜਿਹੜੀ ਹੈਗੀ ਆ ਤੁਹਾਡੀ ਜ਼ਿੰਦਗੀ, ਤਾਂ ਉਹਦੇ ਨਾਲ ਫੈਮਿਲੀ ਲਾਈਫ ਕਿਵੇਂ ਮੈਨੇਜ ਕਰਦੇ ਹੋ? ਅਕਸਰ ਕਿੰਨੀਆਂ ਕੁ ਦੀਵਾਲੀਆਂ, ਹੁਣ ਤਾਂ ਮੇਰੇ ਖਿਆਲ ਨਾਲ ਕਈ ਐਸਾ ਵੀ ਦੌਰ ਹੁੰਦਾ ਹੋਏਗਾ ਕਿ ਇੱਧਰ ਤਿਉਹਾਰ ਹੈ, ਮੇਰੇ ਖਿਆਲ ਨਾਲ ਕਹਿੰਦੇ ਨਾ ਜਦ ਵੀ ਤੁਹਾਨੂੰ ਪੁੱਛੋ, ਮੈਂ ਕਿਹਾ ਪਿੱਛੇ ਵੀ ਜਿੰਨੇ ਵੀ ਤਿਉਹਾਰ ਨੂੰ ਮੈਂ ਤੁਹਾਨੂੰ ਫੋਨ ਕੀਤਾ, ਤੁਸੀਂ ਸ਼ੂਟ 'ਤੇ ਸੀਗੇ, ਹੈ ਨਾ? ਮੈਨੂੰ ਯਾਦ ਹੈ ਵੀ ਸਾਵੀ ਫਿਲਮ ਅਸੀਂ ਕਰ ਰਹੇ ਸੀਗੇ, ਅਤੇ ਰਾਜੀਵ ਸ਼ਰਮਾ ਜੀ ਦੀ, ਜਿਨ੍ਹਾਂ ਨੇ ਨਾਬਰ ਬਣਾਈ ਸੀ, ਉਦੋਂ ਮੈਂ ਦੀਵਾਲੀ ਉੱਥੇ ਹੀ ਮਨਾ ਕੇ ਆਈ ਸੀਗੀ, ਹੈ ਨਾ? ਬਹੁਤ ਸਾਰੀਆਂ ਦੀਵਾਲੀਆਂ ਨੇ ਜਿਹੜੀਆਂ, ਜਾਂ ਵੱਡੇ ਤਿਉਹਾਰ ਨੇ ਜਿਹੜੇ ਆਪਾਂ ਸ਼ੂਟ 'ਤੇ ਹੀ ਹੁੰਦੇ ਹਾਂ। ਸੋ ਇਹ ਇੱਦਾਂ ਆ ਵੀ ਕੰਮ ਹੈ, ਕੰਮ ਵੀ ਆਪਾਂ ਛੱਡ ਨਹੀਂ ਨਾ ਸਕਦੇ, ਹੈ ਨਾ? ਅਤੇ ਫਿਰ ਘਰਦਿਆਂ ਵੱਲੋਂ ਇਹ ਸਪੋਰਟ ਹੁੰਦੀ ਆ, ਕੋਈ ਚੱਕਰ ਨਹੀਂ, ਇੱਥੇ ਹੋਇਆ, ਇੱਥੇ ਹੋਇਆ। ਬਿਲਕੁਲ ਬਿਲਕੁਲ ਬਿਲਕੁਲ। ਤੇ ਇੱਕ ਨਾ ਜਿਹੜੀ ਚੀਜ਼ ਮੈਨੂੰ ਬਹੁਤ ਚੰਗੀ ਲੱਗੀ, ਜਿਹੜੀ ਤੁਸੀਂ ਕਹੀ ਆਪਣੇ ਹਸਬੈਂਡ ਦੀ ਸਪੋਰਟ, ਹੈ ਨਾ, ਕਿ ਜਦ ਉਹਨਾਂ ਨਾਲ ਗੱਲ ਕਰਦੇ ਹੁੰਦੇ ਹੋ, ਉਹ ਵੀ ਇਸੇ ਖੇਤਰ 'ਚੋਂ ਹੈਗੇ ਨੇ, ਹੈ ਨਾ, ਉਹ ਵੀ ਥੀਏਟਰ ਕਰਦੇ ਰਹੇ ਨੇ, ਕੁਛ ਐਸਾ ਕਦੇ ਮਨ ਬਣਿਆ ਕਿ ਹਸਬੈਂਡ ਨਾਲ ਵੀ ਸਕਰੀਨ ਸ਼ੇਅਰ ਕੀਤੀ ਜਾਵੇ? ਬਵਨੀਤ, ਮੈਂ ਉਹਨਾਂ ਦੀ ਚੇਲੀ ਹਾਂ। ਅੱਛਾ। ਉਹਨਾਂ ਨੇ ਮੈਨੂੰ ਥੀਏਟਰ ਸਿਖਾਇਆ, ਪਲੇ ਕਰਨੇ, ਐਕਟਿੰਗ ਕਰਨੀ ਉਹਨਾਂ ਨੇ ਮੈਨੂੰ ਸਿਖਾਇਆ। ਮੈਂ ਉਹਨਾਂ ਦੀ ਸਟੂਡੈਂਟ ਹਾਂ। ਇਹ ਵਿਆਹ ਤੋਂ ਬਾਅਦ? ਅੱਛਾ, ਹਾਂਜੀ, ਆਫਟਰ ਮੈਰਿਜ ਮੈਂ ਉਹਨਾਂ ਦੀ ਸਟੂਡੈਂਟ ਹਾਂ। ਸੋ ਉਹਨਾਂ ਦੇ ਕਰਕੇ ਮੈਂ ਅੱਜ ਤੁਹਾਡੇ ਨਾਲ ਬੈਠੀ ਹੋਈ ਹਾਂ। ਉਹਨਾਂ ਨਾਲ ਬਹੁਤ ਸਾਰੀ ਡਿਸਕਸ਼ਨ ਹੁੰਦੀ ਹੈ, ਆਪਾਂ ਪਹਿਲਾਂ ਵੀ ਡਿਸਕਸ਼ਨ ਦੀ ਗੱਲ ਕਰਦੇ ਸੀ ਕਿ ਫਿਲਮ ਲਾਈਨ ਆ, ਮੇਰੀ ਹਰ ਇੱਕ ਡਿਸਕਸ਼ਨ ਹੁੰਦੀ ਆ ਉਹਨਾਂ ਨਾਲ। ਜੇ ਕਿਸੇ ਨੇ ਮੈਨੂੰ ਕੁਛ ਕਹਿ ਵੀ ਦਿੱਤਾ, ਤਾਂ ਵੀ ਮੈਂ ਜਾ ਕੇ ਦੱਸਣਾ ਵੀ ਇਹ ਮੈਨੂੰ ਗੱਲ ਕਹੀ ਤੇ ਇਹਦਾ ਕੀ ਰਿਸਪੋਂਸ ਬਣਦਾ ਸੀਗਾ, ਵੀ ਮੈਂ ਤਾਂ ਆ ਗਿਆ, ਉਹ ਕਹਿੰਦੇ ਨੇ ਠੀਕ ਕੀਤਾ, ਤੂੰ ਆ ਕਹਿ ਸਕਦੇ ਸੀਗੇ, ਹੈ ਨਾ? ਅਤੇ ਵਧੀਆ ਆਹੀ ਰਿਸਪੋਂਸ ਸੀਗਾ। ਅਤੇ ਈਵਨ ਜਿਹੜਾ ਸੋਸ਼ਲ ਮੀਡੀਆ, ਉਹਦੇ 'ਤੇ ਬਹੁਤ ਸਾਰੇ ਕਈ, ਮਤਲਬ ਮੈਂ ਕੱਲ੍ਹ ਵੀ ਇਹ ਗੱਲ ਕਰ ਰਹੀ ਸੀਗੀ ਕਿ 5000 ਬੰਦੇ ਨੇ ਬਹੁਤ ਵਧੀਆ ਕਿਹਾ ਹੁੰਦਾ, ਉਹਦੇ ਵਿੱਚ ਇੱਕ ਅੱਧਾ ਬੰਦਾ ਇਹੋ ਜਿਹਾ ਹੁੰਦਾ ਜਿਹੜਾ ਕਮੈਂਟ ਬਹੁਤ ਘਟੀਆ ਕਰ ਦਿੰਦਾ। ਤਾਂ ਆਪਾਂ, ਮੈਨੂੰ ਕਰਮਜੀਤ ਅਨਮੋਲ ਨਾਲ ਹੀ ਗੱਲ ਕਰ ਰਹੀ ਸੀ ਕਿਸੇ ਇੰਟਰਵਿਊ 'ਚ, ਉਹ ਕਹਿੰਦੇ ਤੁਸੀਂ 5000 ਨੂੰ ਇਗਨੋਰ ਨਾ ਕਰੋ, ਉਹ ਇੱਕ ਨੂੰ ਕਰ ਦਿਓ, ਹੈ ਨਾ? ਉਹਨਾਂ ਨੇ ਤਾਂ ਤੁਹਾਨੂੰ ਬਹੁਤ ਵਧੀਆ ਕਿਹਾ। ਮੈਂ ਇਹੀ ਗੱਲ ਨਿਰਭੈ ਨਾਲ ਕੀਤੀ, ਉਹ ਮੈਨੂੰ ਪਤਾ ਕੀ ਕਹਿੰਦੇ,
एक हस्बैंड अपनी वाइफ ने कहा तू किसी का कमेंट ही ना पढ़ेगा आए हैं कहने टेंशन लेने की लोड़ नहीं जेड़ा जो लिखदा लिखण दे वैसे राजी ए बहुत बड़ा पॉइंट है बिकॉज़ तुसी जिस एज दे विच आके शुरू कीता है ना कि लाइक हुन तुसी फुल फ्लेजड आए हो है ना ते जिथे कहंदे ना बहुत ज्यादा यूथ था है ना कुछ भी चक्या कुछ भी बोलता जिने कहंदे कुछ भी नहीं हैगा इस नु हैंडल करना किन्ना को औखा हैगा वैसे हुन ए ता तुसी दसता लेकिन ए वैसे किन्ना को औखा है एक्टिव रहना फोटोआं पोस्ट करना रील्स पानिया एक एक्टर लाई बहुत जरूरी है बहुत औखा है बहुत ज्यादा औखा है मतलब हुन तो इन्ना ज्यादा हो गया हुन कुछ टाइम तो कि मैनू अपना पेज हैंड ओवर करना पिया किसी नू मेरे तो नहीं हुंदा मैनेज कि किदा किदा रिप्लाई करे किदा किदा पोस्ट शेयर करे है ना हुन मैं किसी नू पेज मैनेज करना दिता या कुछ थोड़ा मोटा मैं भी करदी हां बट दिता है जे आपां नहीं सोशल मीडिया ते एक्टिव रहंदे तां असीं खतम आ अज दे टाइम दे विच ठीक है ए भी बहुत जरूरी है एक दिन ना पोस्ट करो तां दूजे दिन थोड़े फॉलोअर्स घट जांदे ने थोड़ी रीच घट जांदी है ना सो ए बहुत सारियां चीज़ां ने ते सोशल मीडिया ते एक्टिव रहना जरूरी हो गया हुन जी जी बिल्कुल ते हुन सोशल मीडिया दे नाल नाल हुन लाइक मैं देखिया हुआ बैक टू बैक शूट हुन की कुछ हैगा जेड़ा तुसी हुन आने वाले टाइम दे विच जो फाइनल कर चुके हो की कुछ लेके आने वाले हैगे हो हुन हनीमून फिल्म रिलीज होने ते है उस तो बाद तेरे लिए अपने हरीश वर्मा ते सरताज बराड दी फिल्म बिल्कुल हां जी अमित पराशर वाली ओ हैगी अपनी दिसंबर दे विच उस तो बाद गोल गप्पे बिनू ढिल होना दी ते वलैती यंत्र गुरनाम भुल्लर होना दी ते अपनी कली जोटा सतिंदर सरताज नीरू बाजवा ਤੇ ਕਾਫੀ ਸਾਰੀਆਂ ਇੱਕ ਰਜੋਈ ਅਸੀਂ ਯੂਕੇ ਕੀਤੀ ਸੀਗੀ ਹਾਂਜੀ ਤੇ ਐਸਾ ਕਿਹੜਾ ਕਿਰਦਾਰ ਜਿਹਨੂੰ ਤੁਹਾਨੂੰ ਐਸਾ ਸੈਟੀਸਫੈਕਸ਼ਨ ਦਿੱਤੀ ਸਭ ਤੋਂ ਵੱਧ ਦਾਣਾ ਪਾਣੀ ਗੁਰਦੇਵ ਦਾ ਹਾਂ ਕੀ ਖਾਸ ਲੱਗਿਆ ਬਿਕਾਜ਼ ਉਹ ਇੱਕ ਮਾਂ ਤੇ ਧੀ ਦੀ ਸਟੋਰੀ ਹੈ ਤੇ ਮਾਂ ਤੇ ਧੀ ਹਮੇਸ਼ਾ ਬਹੁਤ ਇੱਕ ਦੂਜੇ ਦੇ ਨੇੜੇ ਹੁੰਦੀਆਂ ਨੇ ਇੱਕ ਹੀ ਹੁੰਦੀਆਂ ਨੇ ਜੇ ਮੈਂ ਕਹਾਂ ਇੱਕ ਜੇ ਧੀ ਦਾ ਕੁਛ ਦੁਖਦਾ ਤਾਂ ਮਾਂ ਨੂੰ ਪਤਾ ਲੱਗ ਜਾਂਦਾ ਤੇ ਮਾਂ ਦਾ ਕੁਛ ਦੁਖਦਾ ਤਾਂ ਧੀ ਨੂੰ ਪਤਾ ਲੱਗ ਜਾਂਦਾ ਸੋ ਉਹ ਇਦਾਂ ਦੀ ਸਟੋਰੀ ਹੈ ਕਿ ਉਹ ਹਰ ਇੱਕ ਪਰਿਵਾਰ ਦੀ ਸਟੋਰੀ ਮੈਂ ਤੁਹਾਨੂੰ ਦੱਸਾਂ ਲਾਈਕ ਜਦ ਮੈਂ ABP 'ਚ ਆਇਆ ਸੀਗਾ ਦਾਣਾ ਪਾਣੀ ਮੇਰੀ ਪਹਿਲੀ ਫਿਲਮ ਸੀ ਜਿਹੜੀ ਮੈਂ ਰਿਵਿਊ ਕੀਤੀ ਸੀ ਬਿਕੋਜ਼ ਉਸ ਟਾਈਮ ਮੈਂ ਵਾਪਸੀ ਕੀਤੀ ਸੀ ਤੇ ਉਹ ਮੈਨੂੰ ਦੌਰ ਯਾਦ ਹੈ ਕਿ ਉਹ ਫਿਲਮ ਦੇ ਇੱਕ ਇੱਕ ਸੀਨ ਐਂਡ ਸਪੈਸ਼ਲੀ ਦ ਕਲਾਈਮੈਕਸ ਓਹੋ ਜਦੋਂ ਕਹਿੰਦੀ ਹੈ ਤੂੰ ਦੱਸ ਮੈਂ ਕੌਣ ਆ ਹੈ ਨਾ ਉਹ ਬਹੁਤ ਬਹੁਤ ਸਾਰੇ ਪੁਆਇੰਟਸ ਜਿਹੜੇ ਹੈਗੇ ਨੇ ਹੈ ਨਾ ਉੱਥੇ ਨਾ ਮੈਂ ਹੁਣ ਥੋੜੇ ਦਿਨ ਪਹਿਲਾਂ ਹੀ ਘਰ ਸੀਗੀ ਤੇ ਮੈਂ ਸੋਚਿਆ ਅੱਜ ਕੁਝ ਦੇਖਿਆ ਜਾਵੇ ਟੀਵੀ ਤੇ ਮੈਨੂੰ ਮੇਰੀ ਭਤੀਜੀ ਕਹਿੰਦੀ ਭੂਆ ਜੀ ਕਿਉਂ ਨਾ ਆਪਾਂ ਤੁਹਾਡੀ ਕੋਈ ਫਿਲਮ ਦੇਖੀਏ ਮੈਂ ਕਿਹਾ ਫਿਰ ਦਾਣਾ ਪਾਣੀ ਲਾ ਅਸੀਂ ਦਾਣਾ ਪਾਣੀ ਦੇਖੀ ਅਸੀਂ ਇੱਕ ਇੱਕ ਮਤਲਬ ਇੱਕ ਇੱਕ ਡਾਇਲੋਗ ਸੁਣਿਆ ਇੱਕ ਇੱਕ ਸੀਨ ਉਹਦਾ ਧਿਆਨ ਨਾਲ ਦੇਖਿਆ ਤੇ ਉਹ ਜਦੋਂ ਮਤਲਬ ਉਹਨੂੰ ਦੇਖਦੀ ਆ ਉਹ ਮੈਨੂੰ ਕਹਿੰਦੀ ਭੂਆ ਜੀ ਤੁਸੀਂ ਕਿਵੇਂ ਪਛਾਣ ਲਿਆ ਕੁੜੀ ਨੂੰ ਮਤਲਬ ਮੇਰੀ ਭਤੀਜੀ ਦਾ ਉਹ ਸੀਗਾ ਵੀ ਮੈਂ ਕਿਹਾ ਪੁੱਤ ਇੱਕ ਤਾਂ ਉਹਨਾਂ ਦੀਆਂ ਆਂਦਰਾਂ ਇਕੱਠੀਆਂ ਹੁੰਦੀਆਂ ਨੇ ਤੇ ਦੂਜਾ ਸੀਗਾ ਕਿ ਧੀ ਨੇ ਤਾਂ ਮਾਂ ਨੂੰ ਦੇਖਿਆ ਹੀ ਸੀ ਮਾਂ ਦੇ ਤਾਂ ਉਹਨੇ ਫੀਚਰ ਚੇਂਜ ਨਹੀਂ ਹੋ ਸਕਦੇ ਨਾ ਮਾਂ ਸਿਰਫ ਥੋੜੀ ਬਜ਼ੁਰਗ ਹੋ ਸਕਦੀ ਆ ਫੀਚਰ ਤਾਂ ਨਹੀਂ ਚੇਂਜ ਹੋ ਸਕਦੇ ਸੋ ਧੀ ਤਾਂ ਦੇਖਦੇ ਹੀ ਮਤਲਬ ਉਹ ਜਿਹੜਾ ਫਿਰ ਪਛਾਣ ਗਈ ਸੀ ਮੈਂ ਕਿ ਉਹ ਇਦਾਂ ਸੀਗਾ ਬਿਲਕੁਲ ਤੇ ਉਹ ਵੀ ਚੀਜ਼ਾਂ ਨੇ ਤੇ ਮੇਰੇ ਖਿਆਲ ਨਾਲ ਕਈ ਕਿਰਦਾਰ ਹੁੰਦੇ ਨੇ ਜਿਹੜੇ ਤੁਹਾਡੇ ਨਾਲ ਅੱਗੇ ਤੇ ਐਸਾ ਕਿਹੜਾ ਕਿਰਦਾਰ ਹੈ ਜਾਂ ਕਿਹੜਾ ਐਕਟਰ ਜਿਹਨਾਂ ਤੁਸੀਂ ਕੰਮ ਕਰਨਾ ਚਾਹੁੰਦੇ ਹੋ ਮੇਰੇ ਖਿਆਲ ਨਾਲ ਮੈਂ ਸਾਰਿਆਂ ਨਾਲ ਹੀ ਕੰਮ ਕਰ ਲਿਆ ਪਰ ਫਿਰ ਵੀ ਕੋਈ ਤਮੰਨਾ ਤੁਹਾਡਾ ਬਾਲੀਵੁੱਡ ਡ੍ਰੀਮ ਹੈਗਾ ਵੈਸੇ ਤੁਸੀਂ ਚਾਹੁੰਦੇ ਹੋ ਕਿ ਮੈਂ ਬਾਲੀਵੁੱਡ ਦੀ ਮੂਵੀ ਕੀਤੀ ਬਾਲੀਵੁੱਡ ਦੀ ਮੂਵੀ ਕੀਤੀ ਮੈਂ ਦੋ ਇਵਨ ਤਿੰਨ ਕੀਤੀਆਂ ਮੈਂ ਬੈਂਡ ਆਫ ਮਹਾਰਾਜਾਸ ਗਿਰੀਸ਼ ਮਲਿਕ ਦੀ ਜਿਨ੍ਹਾਂ ਦੀ ਜਲ ਫਿਲਮ ਨੂੰ ਨੈਸ਼ਨਲ ਅਵਾਰਡ ਮਿਲਿਆ ਸੀਗਾ ਉਹ ਕੀਤੀ ਉਸ 'ਚ ਮੈਂ ਟੀਚਰ ਦਾ ਕਿਰਦਾਰ ਕੀਤਾ ਸੀਗਾ ਸਾਵੀ ਵੀ ਬਾਲੀਵੁੱਡ ਦੀ ਹਿੰਦੀ ਸੀਗੀ ਅਤੇ ਇੱਕ ਆਹ ਆਪਣੀ ਹੁਣੇ ਜੈਰੀ ਕਿਹੜੀ ਸੀ ਗੁੱਡ ਲੱਕ ਜੈਰੀ ਉਹਦੇ 'ਚ ਪਤਾ ਨਹੀਂ ਹੁਣ ਮੈਨੂੰ ਸੀਨ ਹੈਗੇ ਬਟ ਮੈਂ ਕੀਤੀ ਸੀਗੀ ਅਤੇ ਇੱਕ ਸੀਗੀ ਕੇਟ ਵਿੰਕਲ ਦਿਸ਼ਾ ਪਟਾਨੀ ਦੀ ਚਾਰ ਹੋ ਗਈਆਂ ਹੁਣ ਇਹ ਲੱਗਦਾ ਮੈਨੂੰ ਇਹ ਨਹੀਂ ਹੈਗਾ ਕਿ ਉਹ ਬਾਲੀਵੁੱਡ ਹੈ ਮੈਨੂੰ ਇਹ ਆ ਕਿ ਮੈਂ ਕੰਮ ਕਰਨਾ ਉਹ ਕਿੱਥੇ ਦਾ ਉਹ ਕੋਈ ਚੱਕਰ ਨਹੀਂ ਚਾਹੇ ਉਹ ਹਰਿਆਣੇ ਦੀ ਹੋਵੇ ਕੰਮ ਤਾਂ ਕੰਮ ਹੈ ਜੀ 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 ਬਿਲਕੁਲ ਤੇ ਹੁਣ ਇਹ ਕੰਮ ਜੇ ਕਹਿੰਦੇ ਨਾ ਹੋਰ ਰੰਗ ਲੈ ਕੇ ਆਵੇ ਜ਼ਿੰਦਗੀ 'ਚ ਆਹੀ ਆ ਇਸ ਦਿਵਾਲੀ 'ਤੇ ਅਸੀਂ ਉਮੀਦ ਕਰਦੇ ਹਾਂ ਅਤੇ ਇੱਕ ਚੀਜ਼ ਜਿਹੜੀ ਦਿਵਾਲੀ 'ਤੇ ਹਮੇਸ਼ਾ ਰਾਜ ਧਾਲੀਵਾਲ ਖਰੀਦਦੀ ਹੈ ਅਸੀਂ ਮੈਂ ਤਾਂ ਲੱਡੂ ਪਸੰਦ ਹੁੰਦੇ ਨੇ ਮਤਲਬ ਮੈਂ ਚੀਜ਼ਾਂ ਨਹੀਂ ਲੈਂਦੀ ਤੁਹਾਡੇ ਵਾਲਾ ਹੈਗਾ ਨਹੀਂ ਇੱਕ ਟ੍ਰੈਂਡ ਚੱਦਰ ਨਵੀਆਂ ਲੈਣੀਆਂ ਨਹੀਂ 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 ਮੈਨੂੰ ਇਦਾਂ ਉਹ ਆਪਣੇ ਸਾਰਾ ਟਾਈਮ ਚੱਲਦਾ ਹੀ ਰਹਿੰਦਾ ਉਹ ਤਾਂ ਹੈ ਨਾ ਹੁਣ ਪਹਿਲਾਂ ਹੁੰਦਾ ਸੀਗਾ ਛੋਟੇ ਹੁੰਦੇ ਸੀ ਜਦੋਂ ਵੀ ਕੋਈ ਭਾਂਡਾ ਲੈ ਕੇ ਆਉਂਦੇ ਸੀ ਹੁਣ ਤਾਂ ਮੇਰੇ ਕੋਲ ਇੰਨਾ ਟਾਈਮ ਵੀ ਨਹੀਂ ਹੁੰਦਾ ਕਿ ਮੈਂ ਲੈ ਕੇ ਆਵਾਂ ਬਸ ਮੈਨੂੰ ਜੇ ਚੀਜ਼ ਕਿ ਚੀਜ਼ਾਂ ਦਾ ਤਾਂ ਕੁਛ ਵੀ ਮੈਨੂੰ ਹੈ ਹੀ ਨਹੀਂ ਚੀਜ਼ਾਂ ਦਾ ਮੈਂ ਸੱਚੀ ਗੱਲ ਦੱਸਾਂ ਨਾ ਮੈਨੂੰ ਕੋਈ ਗੋਲਡ ਦਾ ਨਾ ਮੈਨੂੰ ਕਿਸੇ ਚੀਜ਼ਾਂ ਦਾ ਕੁਛ ਨਹੀਂ ਹੈਗਾ ਮੈਨੂੰ ਜੇ ਮਤਲਬ ਮਿਠਾਈਆਂ ਦੇ ਵਿੱਚੋਂ ਮੈਂ ਤੁਹਾਨੂੰ ਕੁਛ ਕਹਾਂ ਤਾਂ ਮੈਨੂੰ ਸਿਰਫ ਲੱਡੂਆਂ
ਵਾਲਾ ਹੁੰਦਾ ਤੇ ਲੱਡੂ ਜੇ ਘਰ ਦੇ ਹੋਣ ਤਾਂ ਬੈਸਟ ਹੈ ਨਹੀਂ ਤਾਂ ਫਿਰ ਮੈਂ ਤਾਂ ਸਵੀਟਸ ਤੋਂ ਲੱਡੂ ਲਿਆਉਣਾ ਬਸ ਓਕੇ ਵੈਰੀ ਨਾਈਸ ਤੇ ਯਾਨੀ ਕਿ ਹੁਣ ਘਰਦਿਆਂ ਦੇ ਨਾਲ ਇਸ ਵਾਰ ਤੁਹਾਡੀ ਦੀਵਾਲੀ ਹੈਗੀ ਹੈ ਤੇ ਅਸੀਂ ਉਮੀਦ ਕਰਦੇ ਹਾਂ ਬਹੁਤ ਸਾਰਾ ਪਿਆਰ ਤੁਹਾਨੂੰ ਇਸੇ ਤਰ੍ਹਾਂ ਮਿਲਦਾ ਰਹੇ ਲੇਕਿਨ ਹੁਣ ਆਪਾਂ ਬੋਲੀ ਪਾ ਲਈਏ ਕਿਉਂਕਿ ਨਾ ਰਾਜ ਮੈਡਮ ਹੋਣ ਤੇ ਬੋਲੀ ਨਾ ਹੋਵੇ ਔਰ ਅੱਜ ਤਾਂ ਪਹਿਰਾਵਾ ਵੀ ਇਕਦਮ ਬੋਲੀ ਸੁਣਾ ਦਿਓ ਸਾਨੂੰ ਬੋਲੀ ਮੈਂ ਬੋਲੀ ਤੇ ਪਾ ਦਿੰਦਾ ਬੋਲੀ ਤਾਂ ਮੈਨੂੰ ਕੋਈ ਨੀ ਔੜੀ ਬੋਲੀ ਤਾਂ ਮੈਨੂੰ ਕੋਈ ਨੀ ਆਉਂਦੀ ਖੜੀ ਖੜੀ ਨੂੰ ਔੜੀ ਨੀ ਰਾਤੀ ਹੱਦ ਕਰ ਗਿਆ ਪੀ ਗਿਆ ਦਾਲ ਦੀ ਤੋੜੀ ਨੀ ਰਾਤੀ ਹੱਦ ਕਰ ਗਿਆ ਪੀ ਗਿਆ ਦਾਲ ਦੀ क्या बात है जी ते आज मैं कह सकदा कि थोड़े नाल गलबात करके आज कलरफुल जिहड़ा माहौल है थोड़े मासी दे घरे आके भी बहुत चंगा लगा ते उम्मीद करांगे कि ये जिहड़ा पूरा त्यौहार है ते थोड़ी जिंदगी एवें रंगा नाल भरी रहे बहुत बहुत शुक्रिया थैंक यू सो मच फिलहाल एसी जी राज धालीवाल जी ने आने वाली कई फिल्मों के देखोगे हनीमून रिलीज लई तैयार पई है ते उस दे नाल नाल होर भी बहुत सारी जिहड़ी इन्हां दी जिंदगी नाल भरियां होर इनफॉर्मेशन जो वो भी लैके आंदे रहांगे देश नाल दी तमाम खबरां सिलसिला एबीपी सांझा ते जारी है मेरी यानी कि ਬਬਨੀਤ ਕੌਸ਼ਨ ਦੇ ਇਜਾਜ਼ਤ ਬਾਏ।